ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਤੁਹਾਡਾ ਨਾਂ ਕੀ ਹੈ? ਮੇਰਾ ਨਾਮ ਕਰਨੈਲ ਸਿੰਘ ਸਿੱਧੂ ਜੀ। ਓਕੇ, ਅਤੇ ਤੁਹਾਡਾ ਜਨਮ ਕਦੋਂ ਅਤੇ ਕਿੱਥੇ ਹੋਇਆ ਸੀ? ਮੇਰਾ ਜਨਮ ਜੀ 1968 'ਚ ਸਾਡਾ ਪਿੰਡ ਹੈਗਾ ਕਲਾਲਾ, ਓਕੇ, ਜਿਹੜਾ ਕਿ ਉਦੋਂ ਜ਼ਿਲ੍ਹਾ ਸੰਗਰੂਰ ਸੀ, ਹੁਣ ਜ਼ਿਲ੍ਹਾ ਬਰਨਾਲਾ ਦੇ ਵਿੱਚ ਹੈ। ਠੀਕ ਹੈ ਜੀ। ਅਤੇ ਤੁਹਾਡਾ ਕੈਨੇਡਾ ਆਉਣ ਦਾ ਡਿਸੀਜ਼ਨ ਕਦੋਂ ਅਤੇ ਕਿਸ ਤਰ੍ਹਾਂ ਬਣਿਆ? ਕੈਨੇਡਾ ਆਉਣ ਦਾ ਡਿਸੀਜਨ, ਮੇਰੇ ਬ੍ਰਦਰ ਸੀ ਪਹਿਲਾਂ ਇੱਥੇ ਆਏ ਓਕੇ, 91 ਦੇ ਵਿੱਚ, ਅਤੇ ਫਿਰ ਉਹਨਾਂ ਨੇ ਸਾਡਾ ਅਪਲਾਈ ਕੀਤਾ ਅਤੇ ਅਸੀਂ 93 ਦੇ ਜੁਲਾਈ ਦੇ ਵਿੱਚ ਇੱਥੇ ਆਏ। ਠੀਕ ਹੈ ਜੀ। ਅਤੇ ਤੁਸੀਂ ਇਕੱਲੇ ਆ, ਤੁਸੀਂ ਫੈਮਿਲੀ ਨਾਲ ਆਏ? ਫੈਮਿਲੀ ਨਾਲ ਆਏ ਸੀ ਜੀ। ਮੇਰੇ ਬ੍ਰਦਰ ਸੀ ਛੋਟਾ, ਹੂੰ, ਮੇਰੀ ਸਿਸਟਰ ਅਤੇ ਮੰਮੀ ਡੈਡੀ। ਓਕੇ। ਅਤੇ ਓਕੇ, ਸੋ ਫਿਰ ਜਦੋਂ ਤੁਸੀਂ ਕੈਨੇਡਾ ਫਸਟ ਟਾਈਮ ਆਏ, ਤੁਸੀਂ ਕਿਹੜੇ ਸ਼ਹਿਰ ਲੈਂਡ ਹੋਏ? ਪਹਿਲਾਂ ਲੈਂਡ ਤਾਂ ਵੈਨਕੂਵਰ ਵੈਨਕੂਵਰ, ਓਕੇ। ਵੈਨਕੂਵਰ ਤੋਂ ਬ੍ਰਦਰ ਤੋਂ ਸਰੀ ਰਹਿੰਦਾ ਸੀ, ਹਾਂਜੀ, ਉੱਥੇ ਰਹੇ ਅਸੀਂ ਥੋੜ੍ਹਾ ਚਿਰ। ਓਕੇ, ਫਿਰ ਅਸੀਂ ਦਸੰਬਰ 93 ਦੇ ਵਿੱਚ ਉੱਥੋਂ ਮੂਵ ਹੋ ਗਏ ਆਪਣੇ ਪੈਂਟਿਕਟਨ BC, ਠੀਕ ਹੈ ਜੀ। ਜਿਹੜਾ ਕਨਾਗਨ ਦਾ ਵਧੀਆ ਸ਼ਹਿਰ ਹੈ ਇੱਕ। ਹਾਂਜੀ, ਹਾਂਜੀ, ਉੱਥੇ ਅਸੀਂ ਥੋੜ੍ਹਾ ਚਿਰ ਰਹੇ। ਮੈਂ ਤਾਂ ਫਿਰ ਉੱਥੋਂ ਵਾਪਸ ਚਲਿਆ ਗਿਆ ਸੀ ਲੋਅਰ ਮੇਨਲੈਂਡ, ਓਕੇ, ਅਤੇ ਮੈਨੂੰ ਉਦੋਂ ਆਪਣੇ ਜਿਹੜਾ ਮਿਨਿਸਟਰੀ ਆਫ ਸਕਿੱਲ ਹੁੰਦੀ ਹੈ, ਇਹਨਾਂ ਨੇ ਸਪਾਂਸਰ ਕੀਤਾ ਸੀਗਾ ਜੋਬ ਪਲੇਸਮੈਂਟ ਵਾਸਤੇ। ਮੈਨੂੰ ਫਿਰ ਉੱਥੇ ਜੋਬ ਮਿਲ ਗਈ ਸੀ ਇਲੈਕਟ੍ਰੀਕਲ ਦੀ, ਮੈਂ ਉੱਥੇ ਚਲਾ ਗਿਆ। ਲੋਅਰ ਮੇਨਲੈਂਡ ਏਰੀਆ, ਓਕੇ। ਸੋ ਜਦੋਂ ਤੁਸੀਂ, ਚਲੋ ਇੱਕ ਮੈਂ ਥੋੜ੍ਹਾ ਵਾਪਸ ਜਾਣਾ ਚਾਹੁੰਦਾ ਟਾਈਮ 'ਚ, ਜਦੋਂ ਤੁਸੀਂ ਲੈਂਡ ਹੋਏ ਹੈ ਨਾ, ਤੁਹਾਨੂੰ ਫਸਟ ਆਫ ਆਲ ਕਿੱਦਾਂ ਮਹਿਸੂਸ ਹੋਇਆ ਜਦੋਂ ਤੁਸੀਂ ਲਾਈਕ ਫਸਟ ਟਾਈਮ ਕੈਨੇਡਾ ਆਏ, ਤੁਸੀਂ ਜਹਾਜ਼ ਤੋਂ ਉਤਰੇ, ਤੁਹਾਨੂੰ ਕਿੱਦਾਂ ਲੱਗਿਆ, ਕੀ ਮਹਿਸੂਸ ਕੀਤਾ ਤੁਸੀਂ? It was a good feeling. ਹਾਂਜੀ, And one thing was we are getting together, whole family again. ਹਾਂਜੀ, We was away for a few years. ਤੇ ਉਹਨਾਂ ਕੀ ਹੈ, ਬਾਕੀ ਜਦੋਂ ਤੁਸੀਂ ਨਿਕਲਦੇ ਹੋ ਸ਼ਹਿਰ ਸੋਹਣਾ ਬਹੁਤ ਲੱਗਦਾ। ਹਾਂਜੀ, ਹਾਂਜੀ, ਹੈ ਨਾ? ਯਾ ਸਪੈਸ਼ਲੀ ਸਮਰ, ਤੁਸੀਂ ਆਈ ਥਿੰਕ ਸਮਰ ਟਾਈਮ 'ਚ ਆਏ ਸੀਗੇ। ਹਾਂਜੀ, ਤਾਂ ਉੱਦਾਂ ਹੀ ਵਧੀਆ ਸਮਰ 'ਚ ਹੁੰਦਾ। ਵੈਜੀਟੇਸ਼ਨ ਸਭ ਕੁਛ, ਹੈ ਨਾ? ਹਾਂਜੀ, ਹਾਂਜੀ, ਇਟ ਵਾਜ਼ ਇੰਪ੍ਰੈਸਿਵ, ਬਹੁਤ ਵਧੀਆ ਲੱਗੇ। ਓਕੇ, ਓਕੇ। ਫਿਰ ਤੁਸੀਂ ਦੱਸਿਆ ਤੁਸੀਂ ਫਿਰ ਸਰੀ ਰਹੇ ਕੁਛ ਦਿਨ, ਫਿਰ ਤੁਸੀਂ ਪੈਂਟਿਕਟਨ ਮੂਵ ਹੋ ਗਏ, ਹਾਂਜੀ, ਅਤੇ ਫਿਰ ਤੁਸੀਂ ਵਾਪਸ ਲੋਅਰ ਮੇਨਲੈਂਡ ਆ ਹਾਂਜੀ। ਗਏ। ਮੈਂ ਲੋਅਰ ਮੇਨਲੈਂਡ ਇਲੈਕਟ੍ਰੀਕਲ ਦੇ ਮੈਂ ਟ੍ਰੇਨਿੰਗ ਕਰਨ ਗਿਆ ਸੀਗਾ ਕਿਸੇ ਓਕੇ, ਕੰਪਨੀ ਨਾਲ, ਹਾਂਜੀ, ਅਤੇ ਉੱਥੇ ਮੈਂ ਸਾਲ ਕੁ ਕੰਮ ਕੀਤਾ, ਸਾਲ ਕੁਛ ਟਾਈਮ। ਫਿਰ ਉੱਧਰੋਂ ਕੰਮ ਜਿਹੜਾ ਸਲੋ ਡਾਊਨ ਹੋ ਗਿਆ, ਹਾਂਜੀ, ਸਲੋ ਡਾਊਨ ਹੋ ਗਿਆ ਤਾਂ ਮੈਂ ਵਾਪਸ ਫਿਰ ਪੈਂਟਿਕਟਨ ਆ ਗਿਆ। ਓਕੇ, ਅਤੇ 95 'ਚ ਫਿਰ ਇੱਥੇ ਪੈਂਟਿਕਟਨ ਪਹਿਲਾਂ ਅਸੀਂ ਇੱਕ ਵਾਈਨਰੀ ਹੈ ਉੱਥੇ, ਓਕੇ ਫਾਲ ਆ ਛੋਟਾ ਜਿਹਾ ਸਿਟੀ, ਹਾਂਜੀ, ਉੱਥੇ ਤਿੰਨੇ ਭਰਾ ਕੰਮ ਕਰਨ ਲੱਗੇ। ਓਕੇ, ਉੱਥੇ ਕੰਮ ਕਰਦੇ ਕਰਦਿਆਂ ਨੂੰ, ਅਤੇ ਫਿਰ ਸਾਨੂੰ ਆਪਣਾ ਸੀਗਾ ਕੰਮ ਮਿਲਿਆ ਸਵੀਅਸ ਪੈਕਿੰਗ ਹਾਊਸ 'ਚ, ਉੱਥੇ ਹਾਂਜੀ, ਕਰਦੇ ਰਹੇ। ਅਤੇ ਦਸੰਬਰ ਦੇ ਵਿੱਚ ਅਸੀਂ ਫਿਰ ਇੱਥੇ ਕਲੋਨੇ, ਆਪਣੇ ਇੱਧਰ ਵੈਸਟ ਕਲੋਨੀ, ਉਦੋਂ ਕਲੋਨੇ ਸੀ, ਹੁਣ ਵੈਸਟ ਕਲੋਨੀ, ਹਾਂਜੀ, ਹਾਂਜੀ। ਲੇਕ ਵੀ ਹਾਈਟ ਏਰੀਆ, ਉੱਥੇ ਅਸੀਂ ਘਰ ਲੈ ਲਿਆ ਸੀ, ਉੱਥੇ ਅਸੀਂ ਮੂਵ ਹੋਏ ਦਸੰਬਰ ਦੇ ਵਿੱਚ ਦਸੰਬਰ ਆਫ 95? 95। ਹਾਂਜੀ। ਠੀਕ ਹੈ ਜੀ। ਅਤੇ ਸਾਨੂੰ ਉਦੋਂ ਇਹ ਸੀ ਵੀ ਅਸੀਂ ਸੋਚਦੇ ਸੀ ਜਿਹੜਾ ਸਿਟੀ ਕਲੋਨਾ ਉਹ ਥੋੜ੍ਹਾ ਜਿਹਾ ਵੱਡਾ ਹੈ, ਵੀ ਫਿਊਚਰ ਜੇ ਬਿਜ਼ਨਸ ਕਰਨਾ ਤਾਂ ਸਿਟੀ ਵੱਡਾ ਸਿਟੀ ਠੀਕ ਰਹਿੰਦਾ। ਹਾਂਜੀ, ਹਾਂਜੀ, ਹਾਂਜੀ। ਫਿਰ ਉਦੋਂ ਬਾਅਦ ਫਿਰ ਤੁਸੀਂ ਕਿੱਦਾਂ ਫਿਰ ਇੱਥੇ ਆ ਕੇ ਕੀ ਕੰਮ ਕੀਤਾ ਜਦੋਂ ਤੁਸੀਂ ਕਲੋਨੇ ਮੂਵ ਹੋ ਗਏ? ਜਦੋਂ ਕਲੋਨੇ ਮੂਵ ਹੋ ਗਏ ਉਸ ਤੋਂ ਬਾਅਦ ਇੱਥੇ ਪਹਿਲਾਂ ਤਾਂ ਹੁੰਦਾ ਤੁਸੀਂ ਜੋਬ ਵੀ ਸਰਚ ਕਰਦੇ। ਹਾਂਜੀ, ਬਿਲਕੁਲ ਜੀ। ਜੋਬ ਸਰਚ ਕਰਦੇ ਕਰਦੇ ਅਤੇ ਮੈਨੂੰ ਇੱਥੇ ਕੰਮ ਮਿਲ ਗਿਆ, ਇੱਕ ਵਾਈਨਰੀ ਹੈ ਸਮਰਹਲ। ਓਕੇ ਜੀ। ਅਤੇ ਉਦੋਂ ਉਹਨਾਂ ਦੀ ਉਹ ਬਿਲਡਿੰਗ ਜਿਹੜੀ ਹੁਣ ਅਸਲ 'ਚ ਉਹ ਬਣ ਰਹੀ ਸੀ। ਓਕੇ, ਅਤੇ ਮੈਂ ਕੰਮ ਲੱਭਦਾ ਇੱਕ ਦੋ ਥਾਂ ਹੀ ਗਿਆ, ਅਤੇ ਮੈਨੂੰ ਉੱਥੇ ਨਾਲ ਹੀ ਇੱਕ ਛੋਟਾ ਜਿਹਾ ਵਿੰਜਾੜਾ, ਉਹ ਹੁਣ ਮੇਰਾ ਫਰੈਂਡ ਓਨ ਕਰਦਾ ਉਹਨੂੰ ਹੁਣ। ਓਕੇ, ਪਹਿਲਾਂ ਉਹ ਇੱਕ ਓਲਡ ਕਪਲ ਸੀ, ਹਾਂਜੀ, ਮੈਂ ਉਹਨਾਂ ਕੋਲ ਵੀ ਗਿਆ, ਮੈਂ ਕਿਹਾ ਮੈਨੂੰ ਕੰਮ ਚਾਹੀਦਾ। ਲੇਡੀ ਕਹਿੰਦੀ ਵੀ ਸਾਡੇ ਤਾਂ 5 ਏਕੜ ਹੈ, ਮੇਰੇ ਹਸਬੈਂਡ ਅਤੇ ਮੈਂ ਅਸੀਂ ਆਪ ਹੀ ਕਰ ਲੈਂਦੇ ਹਾਂ। ਹਾਂਜੀ, ਉਹ ਗੋਰੇ ਸੀਗੇ? ਹਾਂਜੀ, ਹਾਂਜੀ, ਅਤੇ ਕਹਿੰਦੇ ਵੀ ਤੂੰ ਨਾ ਇਹ ਮਗਰ ਇੱਕ ਬਣਦੀ ਹੈ ਇੱਥੇ ਬਿਲਡਿੰਗ, ਵੀ ਉਹਨਾਂ ਦੇ ਅਪਲਾਈ ਕਰ ਦਿਓ, ਉਹਨੂੰ ਬੰਦੇ ਦੀ ਲੋੜ ਹੋਊ। ਹਾਂਜੀ। ਚਲੋ ਮੈਂ ਮੁੜ ਕੇ ਗਿਆ, ਸਮਰਹਲ ਦੀ ਬਿਲਡਿੰਗ ਬਣਦੀ ਸੀ, ਮੈਂ ਉੱਥੇ ਆਪਦਾ ਰਾਜਮੇ ਦੇ ਕੇ ਆਇਆ। ਕਿਹੜੀ ਜੋਬ, ਕੰਸਟਰਕਸ਼ਨ ਦੀ ਜੋਬ ਲਈ ਉੱਥੇ? ਹਾਂ, ਨੋ ਵਿਨਯਾਰਡ ਦੀ। ਅੱਛਾ, ਵਿਨਯਾਰਡ ਵਿੱਚ। ਵਿਨਯਾਰਡ ਸੀਗਾ। ਓਕੇ, ਓਕੇ। ਕੋਈ ਵੀ ਕੰਮ ਸੀਗਾ ਵੀ ਜੇ ਹੈਗਾ। ਹਾਂਜੀ, ਹਾਂਜੀ। ਅਤੇ ਮੈਨੂੰ 2-3 ਦਿਨਾਂ ਬਾਅਦ ਫੋਨ ਆਇਆ ਉੱਥੋਂ, ਅਤੇ ਮਾਰਚ ਦੇ ਐਂਡ ਜਿਹਾ ਸੀਗਾ, ਅਤੇ ਉਹਨਾਂ ਨੇ ਭਾਈ ਕਹਿੰਦਾ ਵੀ ਜੇ ਐਲਨ ਮਾਰਕ ਸੀ ਬੰਦਾ ਜਿਹਨੇ ਫੋਨ ਕੀਤਾ, ਹੁਣ ਤਾਂ ਬਹੁਤ ਕਲੋਜ਼ ਫਰੈਂਡ ਵੀ ਹੈ ਮੇਰਾ। ਹਾਂਜੀ, ਅਤੇ ਉਹ ਕਹਿੰਦਾ ਵੀ ਕੰਮ ਤਾਂ ਹੈਗਾ, ਪਰ ਸਾਡੇ ਕੋਲ ਇਹ ਨਹੀਂ ਹੈ ਵੀ ਜਿਹੜੇ ਲੈਵਲ ਦਾ
ਤੇਰੀ ਕੁਆਲੀਫਿਕੇਸ਼ਨ ਆ, ਪਰ ਜੇ ਤੈਨੂੰ ਕੰਮ ਚਾਹੀਦਾ ਅਸੀਂ ਕੰਮ ਦੇ ਦਿੰਦੇ। ਹੂੰ ਮੈਨੂੰ ਕੰਮ ਚਾਹੀਦਾ, ਹਾਂ। ਨੀਡ ਵਰਕ। ਤੇ ਉਹ ਕਹਿੰਦਾ ਵੀ ਤੂੰ ਨਾ ਮੰਡੇ ਨੂੰ ਆ ਜੀ ਕੰਮ ਤੇ। ਠੀਕ ਹੈ ਜੀ। ਤੇ ਮੰਡੇ ਨੂੰ ਫਸਟ ਅਪ੍ਰੈਲ ਸੀ, ਮੇਰੇ ਯਾਦ ਹੈ ਹੂੰ ਹਨਾ, 95 96 96 April 1st। ਮੈਂ ਨਾ ਤਾਂ ਕਾਰ ਤੇ ਤੁਰਿਆ ਜਾਂਦਾ, ਨਾ ਮੈਂ ਸੋਚਦਾ ਜਾਂਦਾ ਵੀ ਕਿਤੇ ਮੇਰੇ ਨਾਲ ਜੋਕ ਤਾਂ ਨਹੀਂ ਕਰਤਾ। April Fool ਤਾਂ ਨਹੀਂ ਬਣਾਇਆ। ਚਲੋ ਉੱਥੇ ਗਿਆ ਤੇ ਉੱਥੇ ਮੈਨੂੰ ਮੁੰਡਾ ਜੌਸ ਕਾਰ ਸੀ, ਉਹ ਮਿਲਿਆ, ਬਹੁਤ ਪਿਆਰ ਨਾਲ ਭੱਜ ਕੇ ਮਿਲਿਆ ਬੰਦਾ ਵੀ ਹਨਾ। ਹਾਂਜੀ ਉਹ ਗੋਰੀ ਸੀਗੇ ਸਰ? ਹਾਂਜੀ ਗੋਰੀ। ਉੱਥੇ ਮੈਂ ਇਕੱਲਾ ਹੀ ਆਪਣਾ ਸੀਗਾ ਜਿਹੜੇ ਕੰਮ ਕੀਤਾ, ਸਾਰੇ ਗੋਰੀ। ਤੇ ਉਹਨੇ ਮੈਨੂੰ ਐਲਨ ਕੋਲੇ ਮਿਲਾਇਆ ਤੇ ਐਲਨ ਵੀ ਬਹੁਤ ਪਿਆਰ ਨਾਲ ਮਿਲਿਆ, ਜਾਣੀ ਬਹੁਤ ਹੀ ਮੈਨੂੰ ਵਧੀਆ ਲੱਗਿਆ ਉਹਨਾਂ ਨੇ ਨਾ ਵੈਲਕਮ ਜਿਵੇਂ। ਹਾਂਜੀ। ਤੇ ਫਿਰ ਉਹਨੇ ਮੈਨੂੰ ਦੱਸਿਆ ਵੀ ਆਹ ਕੰਮ ਹੈ ਤੇ ਕਰ ਲੇਗਾ। ਮੈਂ ਕਿਹਾ ਵੀ ਮੈਨੂੰ ਦੱਸੋ ਤੁਸੀਂ ਕਰਨਾ ਕਿਵੇਂ ਆ। ਮੈਂ ਫਾਰਮ ਵੀ ਫੈਮਿਲੀ ਚੋਂ ਆਇਆ, ਵੀ ਖੇਤੀ ਕਰਦੇ ਅਸੀਂ ਆਏ ਆ, ਇੱਦਾਂ ਕੋਈ ਬੜਾ ਔਖਾ ਕੰਮ ਤਾਂ ਹੈ। ਹਾਂਜੀ। ਦੱਸ ਦਵਾਂਗੇ ਕਰ ਦਾਂਗੇ, ਪਰ ਅਸੀਂ ਉੱਥੇ ਕਿਹੜਾ ਗਰੀਬਸ ਕਰਦੇ ਆਏ ਆ, ਸਾਨੂੰ ਦੱਸਣਾ ਤਾਂ ਪੈਣਾ। ਹੂੰ ਚਲੋ ਉਹਨੇ ਮੈਨੂੰ ਪ੍ਰੂਨਿੰਗ ਕਰਨ ਦਾ ਦੱਸਿਆ, ਮੈਂ ਪ੍ਰੂਨਿੰਗ ਕਰਦਾ ਰਿਹਾ। ਤੇ ਪ੍ਰੂਨਿੰਗ ਕਰਦੇ ਹੌਲੀ ਹੌਲੀ ਤੇ ਹੁਣ ਮੈਨੂੰ ਤਾਂ ਇਹ ਸੀ, ਮੈਨੂੰ ਕੰਮ ਮਸਾਂ ਮਿਲਿਆ ਸੀਗਾ ਵੀ ਚੱਲ ਜਿੰਨੇ ਘੰਟੇ ਲੱਗਦੇ ਲੱਗਣ ਦੇ। ਉਹਨਾਂ ਦਾ ਕੰਮ ਅੜਿਆ ਵਾ ਸੀ, ਉਦੋਂ ਪ੍ਰੂਨਿੰਗ ਨਿਬੜਦੀ ਨਹੀਂ ਸੀ। ਤਾਂ ਮੈਂ ਉੱਥੇ ਤੜਕੇ ਸਾਰੀ ਲੱਗ ਜਾਣਾ, ਜਾ ਕੇ ਉੱਥੋਂ ਤੱਕ ਕਰੀ ਜਾਣਾ। ਤੇ ਕਾਫੀ ਪ੍ਰੂਨਿੰਗ ਕਰਦੇ ਤੇ ਉਹ ਕੰਮ ਤੋਂ ਮੇਰੇ ਕਾਫੀ ਇੰਪਰੈਸ ਸੀਗੇ ਵੀ ਹਾਂ ਵੀ ਬਾਕੀ ਬੰਦੇ ਨੂੰ ਇਹ ਕਰਾਂ ਦੱਸਿਆ, ਹੁਣ ਕਰੀ ਜਾਂਦਾ ਹੈ। ਹਾਂਜੀ। ਤੇ ਬਸ ਇੱਦਾਂ ਹੀ ਚੱਲਦਾ ਰਿਹਾ, ਚੱਲਦਾ। ਤੇ ਉੱਥੇ ਥੋੜੀ ਜਿਹੀ ਮੈਨੂੰ ਇੱਕ ਇਸ਼ੂ ਹੋਇਆ, ਜਿਹੜਾ ਫਾਰਮ ਦਾ ਮੈਨੇਜਰ ਸੀ ਉਹ ਨਹੀਂ ਸੀ ਮੈਨੂੰ ਪਸੰਦ ਕਰਦਾ। ਓਕੇ। ਤੇ ਉਹ ਵੀ ਗੋਰਾ ਸੀਗਾ? ਹਾਂ ਹਾਂਜੀ। ਜੰਗ ਹੀ ਸੀ, ਮੇਰੀ ਉਮਰ ਦਾ ਸੀ। ਹਾਂਜੀ। ਤੇ ਮੈਨੂੰ ਪਸੰਦ ਨਹੀਂ ਕਰਦਾ ਉਹ। ਕਿਦਾਂ ਜਿੱਦਾਂ ਜੈਲਸੀ ਫੀਲ ਕਰਦਾ ਸੀ? I think he was feeling that I'm threat for his kind of ਹਨਾ। ਤੇ ਚੱਲਦੇ ਹੁਣ ਓਨਰ ਵੀ ਮੈਨੂੰ ਮਿਲਦਾ ਰਹਿੰਦਾ ਸੀ, ਉਹ ਕਹਿੰਦਾ ਵੀ ਪੁੱਛਦਾ ਰਹਿਣਾ ਉਹਨੇ, ਮੈਂ ਬਸ ਨਾ ਵੀ ਆ ਹੁੰਦਾ ਜਾਂ ਨਹੀਂ ਹੁੰਦਾ। ਹਾਂਜੀ। ਤੇ ਉਹ ਕਾਫੀ ਇੰਪਰੈਸ ਸੀ ਮੇਰੇ ਕੰਮ ਤੋਂ। ਤੇ ਫਿਰ ਉਹਦੇ ਨਾਲ ਜਦੋਂ ਮੇਰੀ ਬੜੀ ਨਾ ਬਣੀ ਗੱਲ, ਤਾਂ ਮੈਨੂੰ ਇਹ ਕਹਿੰਦੇ ਚੱਲ ਤੂੰ ਅੰਦਰ ਵਾਈਨਰੀ 'ਚ ਕੰਮ ਕਰ ਲਿਆ ਕਰ। ਠੀਕ ਹੈ। ਵਿੱਚ ਵਾਈਨਰੀ 'ਚ ਫਿਰ ਮੈਂ ਮੇਨਟੇਨੈਂਸ ਵਗੈਰਾ ਦਾ ਕੰਮ ਕਰਦਾ ਰਿਹਾ, ਇੰਜੀਨੀਅਰਿੰਗ ਮੇਰੀ ਕੀਤੀ ਸੀ। ਤੇ ਕਰਦਾ ਰਿਹਾ ਤਾਂ 97 'ਚ ਫਿਰ ਜਨਵਰੀ 'ਚ ਅਸੀਂ ਮੈਂ ਇੰਡੀਆ ਚਲਿਆ ਗਿਆ ਸੀਗਾ, ਜਨਵਰੀ ਦੇ ਐਂਡ 'ਚ ਗਏ ਸੀ ਮੈਨੂੰ। ਤੇ ਜਦੋਂ ਇੰਡੀਆ ਗਿਆ ਤਾਂ ਉਦੋਂ ਮੈਨੂੰ ਕਹਿੰਦੇ ਵੀ ਮੁੜ ਕੇ ਤੂੰ ਆ ਜੀ ਇੱਥੇ ਕੰਮ ਤੇ। ਤੇ ਚਲੋ ਹੁਣ ਇੰਡੀਆ ਮੈਂ ਉਦੋਂ ਵਿਆਹ ਕਰਾਉਣ ਗਿਆ ਸੀ। ਓਕੇ। ਤੇ ਸਾਡਾ ਆਪਣੇ 10 ਅਪ੍ਰੈਲ ਦੀ ਮੇਰੀ ਰਿਟਰਨ ਸੀ। ਮੈਨੂੰ ਮਾਰਚ ਦੇ ਐਂਡ 'ਚ ਤੇ ਸਾਡਾ ਵਿਆਹ ਹੋਇਆ ਸੀ, ਮਿਡ ਮਾਰਚ 17-18। ਹਾਂਜੀ। ਤੇ ਮਾਰਚ ਦੇ ਐਂਡ 'ਚ ਤੇ ਇੱਥੋਂ ਫੋਨ ਆਇਆ ਮੈਨੂੰ, ਉਦੋਂ ਇੱਕ ਹੀ ਫੋਨ ਹੁੰਦਾ ਪਿੰਡ 'ਚ। ਹਾਂਜੀ। ਉਹ ਵੀ ਸਾਡੇ ਮਾਮਾ ਸਰਪੰਚ ਸੀ, ਉਹਦੇ ਘਰੇ ਹੁੰਦਾ। ਉਹ ਗਿਆ ਸੀ ਉੱਥੇ। ਓਕੇ। ਉਹਦੇ ਮੁੰਡਾ ਜੇਈ ਮੇਰਾ ਫਰੈਂਡ ਸੀ, ਉਹ ਤਾਂ ਮੈਂ ਘਰੇ ਲਵਾ ਲਿਆ ਮੈਂ ਜੇ ਕਿਸੇ ਦਾ ਫੋਨ। ਓਕੇ। ਉੱਥੇ ਫੋਨ ਆਇਆ ਤਾਂ ਇੱਥੋਂ ਮੈਨੂੰ ਫੋਨ ਕੀਤਾ ਵੀ ਕਹਿੰਦੇ ਤੂੰ ਨਾ ਵੀ ਕਹਿੰਦੀ ਡੇਟ ਦਿੱਤੀ 18 ਮਾਰਚ ਤੋਂ ਵੀ ਪਹਿਲਾਂ ਮੁੜੇ। ਮੈਂ ਦੱਸਤਾ ਮੈਂ ਤਾਂ 10 ਤਰੀਕ ਨੂੰ ਆਈ ਜਾਣਾ। ਹਾਂਜੀ। ਚਲੋ 10 ਤਰੀਕ ਨੂੰ ਮੈਂ ਆ ਕੇ ਕੰਮ ਤੇ ਗਿਆ। ਤੇ ਥੋੜੇ ਕੁ ਦਿਨਾਂ ਬਾਅਦ ਤੇ ਜਿਹੜਾ ਕੰਪਨੀ ਦਾ ਮਾਲਕ ਸੀ ਉਹ ਕਹਿੰਦਾ ਵੀ ਅਸੀਂ ਨਾ ਤੇਰੇ ਨਾਲ ਮੀਟਿੰਗ ਕਰਨੀ ਚਾਹੁੰਦੇ ਹਾਂ। ਠੀਕ ਹੈ। ਦੱਸੋ। ਚਲੋ ਮੈਨੂੰ ਉਹ ਤੇ ਇੱਕ ਐਲਨ ਮਾਰਕਸ ਇਹ ਲੰਚ ਤੇ ਲੈ ਗਏ। ਉੱਥੇ ਉਹ ਕਹਿੰਦੇ ਵੀ ਅਸੀਂ ਚਾਹੁੰਦੇ ਹਾਂ ਵੀ ਤੂੰ ਨਾ ਇੱਥੇ ਕੋਰਸ ਹੁੰਦਾ ਸੀ ਵਿਟੀਕਲਚਰ ਦਾ, ਗ੍ਰੇਪ ਗਰੋਇੰਗ ਦਾ। ਠੀਕ ਹੈ। ਕਾਲਜ ਦੇ ਵਿੱਚ ਵੀ ਅਸੀਂ ਚਾਹੁੰਦੇ ਹਾਂ ਵੀ ਤੂੰ ਉਹ ਕਰ ਲੈ। ਠੀਕ ਹੈ। ਮੈਂ ਜੀ ਕਰ ਲੈਂਦੇ ਆਪਾਂ ਨੂੰ ਕੀ ਹੈ। ਤੇ ਕਹਿੰਦੇ ਵੀ ਤੂੰ ਤੈਨੂੰ ਅਸੀਂ ਪੇ ਕਰਾਂਗੇ, ਤੇਰੀ ਸੈਲਰੀ ਆਉਂਦੀ ਰਹੂ, ਚੱਲ ਤੂੰ ਕੋਰਸ ਕਰ ਲਾ ਇਹ। ਤੇ ਮੈਂ ਉਹ ਕੋਰਸ ਦਾ ਅਪਲਾਈ ਕਰਤਾ। ਫਿਰ ਮੈਂ ਉਹ ਪਾਰਟ ਟਾਈਮ ਕੀਤਾ ਕੁਛ ਦਾ ਹੀ ਟਾਈਮ ਸੀਗਾ। ਤੋ ਵਾਈਨ ਮੇਕਿੰਗ ਕੋਰਸ? ਵਾਈਨ ਗਰੋਇੰਗ। ਹਾਂਜੀ। ਗ੍ਰੇਪਸ ਦਾ। ਤੇ ਮੈਨੂੰ ਲੱਗਦਾ ਵੀ ਮੈਂ ਉਹ ਆਪਣੇ ਕਮਿਊਨਿਟੀ 'ਚੋਂ ਪਹਿਲਿਆਂ ਬੰਦਿਆਂ 'ਚੋਂ ਇੱਕ ਆ ਜਿਹੜੇ ਨੇ ਉਹ ਕੋਰਸ ਕੀਤਾ। ਓਕੇ ਵੈਰੀ ਨਾਈਸ। ਤੇ ਫਿਰ ਉਹ ਇੱਥੇ ਹੀ ਕੋਰਸ ਕੀਤਾ ਕਲੋਨੇ ਦੇ ਵਿੱਚ? ਪੈਂਟਿਕਟਨ। ਓਕੇ।
ਤੇ ਫਿਰ ਮੈਨੂੰ ਕਹਿੰਦਾ ਵੀ ਅਸੀਂ ਚਾਹੁੰਦੇ ਹਾਂ ਵੀ ਤੁਹਾਨੂੰ ਮੈਨੇਜਰ ਬਣਾਈਏ। ਤੇ ਚਲ ਮੈਂ ਕੋਰਸ ਫਿਰ 98 'ਚ ਪੂਰਾ ਕੀਤਾ ਤੇ 99 'ਚ ਫਿਰ ਉਹਨਾਂ ਨੇ ਮੈਨੂੰ ਇਹਦੀ ਮੈਨੇਜਰ ਦੀ ਪੋਸਟ ਦੇ ਦਿੱਤੀ ਸੀ। ਓਕੇ, ਵੈਰੀ ਨਾਈਸ। ਫੀਲਡ ਦੀ। ਤੇ ਫਿਰ ਉੱਥੋਂ ਚੱਲਦਾ ਰਿਹਾ ਕੰਮ ਹੌਲੀ ਹੌਲੀ। ਤੇ ਮੈਂ ਨਾ ਆਪ ਸਿੱਖਦਾ ਬਹੁਤ ਹਾਂ ਆਪ ਹੀ ਕੰਮ ਕਰ ਤੇ ਐਕਸਪੈਰੀਮੈਂਟ ਕਰਦਾ ਰਹਿੰਦਾ। ਨਹੀਂ, ਦੈਟਸ ਅ ਵੈਰੀ ਗੁੱਡ ਥਿੰਗ। ਤੇ ਐਕਸਪੈਰੀਮੈਂਟ ਕਰਨਾ ਫਿਰ ਆਰਗੈਨਿਕ ਦਾ ਜਿਹੜਾ ਸੀਗਾ ਉਹ ਵੀ ਮੇਰੀ ਜ਼ਿੰਮੇਵਾਰੀ ਸੀ। ਉਹਨਾਂ ਦੇ ਵੀ ਸਾਰੇ ਜਿਹੜੇ ਗਰੋਅਰ ਹੈ ਉਹ ਆਰਗੈਨਿਕ ਹੋਣੇ ਚਾਹੀਦੇ ਆ। ਉਹ 'ਤੇ ਕਾਫੀ ਕੰਮ ਕੀਤਾ ਮੈਂ। ਓਕੇ। ਤੇ ਪਹਿਲਾਂ ਤਾਂ ਉਹਨੂੰ ਕਿਹਾ ਮੈਂ ਵੀ ਆਰਗੈਨਿਕ ਕਰਨਾ ਤਾਂ ਪਹਿਲਾਂ ਆਪਣਾ ਆਪ ਦਾ ਵਿੰਜਾੜ ਲੋਕਾਂ ਨੂੰ ਵਧੀਆ ਲੱਗਣਾ ਚਾਹੀਦਾ, ਫਿਰ ਤੁਸੀਂ ਅਗਲੇ ਨੂੰ ਕਹੋਗੇ ਆਰਗੈਨਿਕ। ਚਲ ਪਹਿਲਾਂ ਆਪ ਦਾ ਵਿੰਜਾੜ ਅਸੀਂ ਵਧੀਆ ਕੀਤਾ। ਮੈਂ ਉੱਥੇ ਵੀ ਸਮਰਲੈਂਡ ਰਿਸਰਚ ਸੈਂਟਰ ਨਾਲ ਕੰਮ ਕੀਤਾ। 1-2 ਪ੍ਰੋਜੈਕਟ ਵੀ ਆਰਗੈਨਿਕਲੀ ਵੀ ਤੁਸੀਂ ਕੰਟਰੋਲ ਕਰ ਸਕਦੇ ਹੋ ਡਿਸੀਜ਼ ਤੇ ਪੈਸਟੀਸਾਈਡ ਜਿਹੜੇ ਕੋਈ ਜ਼ਰੂਰੀ। ਉਹੀ ਜਿਹੜੇ ਜਿਸ ਤੁਸੀਂ ਕੰਮ ਕਰਦੇ ਸੀ ਉਹ ਆਰਗੈਨਿਕ ਕਰਨਾ ਚਾਹੁੰਦੇ ਸੀਗੇ? ਹਾਂਜੀ। ਤੇ ਉੱਤੇ ਉਹਦੇ ਨਾਲ ਫਿਰ ਤੁਹਾਡਾ ਬੇਸ ਵੱਡਾ ਹੋਈ ਜਾਂਦਾ ਜਦੋਂ ਤੁਸੀਂ ਲੋਕਾਂ ਨਾਲ ਮਿਲਦੇ ਰਹਿੰਦੇ ਹੋ, ਸਿੱਖਦੇ ਰਹਿੰਦੇ ਹੋ। ਜਿੰਨੇ ਜ਼ਿਆਦਾ ਲੋਕਾਂ ਨੂੰ ਮਿਲਾਂਗੇ ਉਨਾ ਜ਼ਿਆਦਾ ਸਿੱਖੋਗੇ। ਹਾਂਜੀ, ਬਿਲਕੁਲ। ਹਰੇਕ ਬੰਦੇ ਕੋਲ ਕੋਈ ਨਾ ਕੋਈ ਨੌਲੇਜ ਤਾਂ ਹੈ। ਤੇ ਮੇਰਾ ਤਾਂ ਫੰਡਾ ਹੀ ਹੈ ਹਰੇਕ ਬੰਦੇ ਨੂੰ ਤੁਹਾਡੇ ਨੂੰ ਜ਼ਿਆਦਾ ਆਉਂਦਾ। ਹਾਂਜੀ, ਸਹੀ ਗੱਲ ਹੈ। ਤੁਸੀਂ ਸਿੱਖਦੇ ਹੋ ਤੋਂ ਕਿਉਂਕਿ ਹਰੇਕ ਚੀਜ਼ ਤੁਹਾਨੂੰ ਨਹੀਂ ਆਉਂਦੀ। ਹਾਂਜੀ, ਤੁਹਾਨੂੰ ਨਹੀਂ ਆਉਂਦੀ ਅਗਲੇ ਨੂੰ ਆਉਂਦੀ, ਉਹਨੂੰ ਆਪੇ ਤੁਹਾਡੇ ਨੂੰ ਜ਼ਿਆਦਾ ਆਉਂਦਾ ਹੈ। ਸਹੀ ਗੱਲ ਹੈ ਜੀ, ਸਹੀ ਗੱਲ ਹੈ। ਤੇ ਉੱਤੋਂ ਬਾਅਦ ਫਿਰ ਮੈਂ 10 ਸਾਲ ਤੋਂ ਥੋੜ੍ਹਾ ਜਿਹਾ ਉੱਤੇ ਕੰਮ ਕੀਤਾ ਉੱਥੇ। ਤੇ ਫਿਰ 2005 'ਚ ਮੈਂ ਉਹਨਾਂ ਨੂੰ ਨੋਟਿਸ ਦੇ ਦਿੱਤਾ ਸੀ ਵੀ ਮੈਂ ਅਗਲੇ ਸਾਲ ਛੱਡ ਦੇਣਾ। ਓਕੇ, 1 ਸਾਲ ਦਾ ਨੋਟਿਸ ਦਿੱਤਾ। ਓਕੇ। ਕਿਉਂਕਿ ਮੈਨੂੰ ਉਹਦੇ ਨਾਲ ਲਗਾਅ ਬਹੁਤ ਸੀ। ਮੈਂ ਆਪਦੇ ਵਾਂਗੂ ਕੰਮ ਕਰਦਾ ਸੀ। ਬਹੁਤ ਲੋਕ ਸੋਚਦੇ ਸੀ ਵੀ ਇਹਦੀ ਆਪਦੀ ਹੈ, ਜਿਵੇਂ ਜਿਹੜਾ ਬਾਹਰੋਂ ਬੰਦਾ ਆਉਂਦਾ ਸੀ ਜਿਹਦੇ ਨਾਲ ਮੈਂ ਕੰਮ ਕਰਦਾ ਜਾਂਦਾ। ਤੁਸੀਂ ਉਹਨਾਂ ਦਾ ਜਿੱਦਾਂ ਪੂਰਾ ਬਿਜ਼ਨਸ ਆਪਣੇ ਵਾਂਗੂ ਸੰਭਾਲਿਆ, ਜਿੱਦਾਂ ਆਪਣਾ ਪੂਰਾ ਐਫਰਟ ਪਾ ਕੇ? ਮੈਂ ਆਪਦੇ ਵਾਂਗੂ ਹੀ ਕੰਮ ਕੀਤਾ ਜਿਵੇਂ ਕੀਤਾ। ਹੁਣ ਦੱਸ ਵੀ ਦਿੱਤਾ ਸੀ ਮੈਂ ਵੀ ਹੁਣ ਮੇਰੇ ਕੋਲ ਆਪਦੇ ਫਾਰਮ ਹੋ ਗਏ ਵੀ ਮੇਰੇ ਫਾਰਮ ਨਹੀਂ ਮੈਂ ਕਰ ਸਕਦਾ ਜਿਵੇਂ ਇੱਥੇ ਕੰਮ ਕਰੂੰਗਾ। ਤੇ ਕਿਉਂ ਫਿਰ ਮੈਂ ਤਾਂ ਉੱਥੇ ਰਹਿੰਦਾ ਸੀ, ਫਿਰ ਇੱਧਰ ਤੁਹਾਡਾ ਖਰਾਬ ਹੋਈ ਜਾਂਦਾ। ਕਿੱਦਾਂ ਕਿੱਥੇ? ਮੈਂ ਇੱਥੇ ਲੈ ਲਏ ਸੀ ਆਪਦੇ ਉਦੋਂ। ਅੱਛਾ, ਤੁਸੀਂ ਇਨ ਦਾ ਮੀਨ ਟਾਈਮ ਫਾਰਮ ਲੈ ਰਹੇ ਸੀਗੇ? ਆਹ ਗ੍ਰੇਸ ਤੋਂ ਬਾਹਰ ਲੈ ਸੀ। ਓਕੇ। ਤੇ 20 ਏਕੜ ਤੇ ਉਹਦਾ ਨਾਲ ਫਿਰ ਉਹਨਾਂ ਨੂੰ ਸਾਲ ਦਾ ਨੋਟਿਸ ਦੇ ਕੇ ਮੈਂ 2006 ਦੇ ਵਿੱਚ ਮਈ-ਜੂਨ ਦੇ ਵਿੱਚ ਛੱਡਤਾ ਸੀਗਾ ਉੱਥੋਂ। ਠੀਕ ਹੈ ਜੀ। ਤੇ ਫਿਰ ਇੱਥੇ ਸ਼ੁਰੂ ਕਰ ਲਿਆ ਵਾਈਨ ਬਣਾਉਣੀ। ਓਕੇ, ਫਿਰ ਤੁਸੀਂ ਆਪਣਾ ਖੁਦ ਦਾ ਵਾਈਨ ਮੇਕਿੰਗ ਸਟਾਰਟ ਕੀਤੀ? ਓਕੇ। ਤੇ ਫਿਰ ਅਸੀਂ ਪਾਵਰ ਕਲਈ ਜਿਹੜੀ ਵਾਈਨਰੀ ਹੈ 2008 ਦੇ ਵਿੱਚ ਅਸੀਂ ਪਾਵਰ ਕਲਈ ਖੋਲ੍ਹੀ ਸੀ। ਓਕੇ। ਮੈਨੂੰ ਲੱਗਦਾ ਅਸੀਂ ਤੀਜੀ ਇੰਡੋ ਕੈਨੇਡੀਅਨ ਵਾਈਨਰੀ ਸੀ ਜਿਹੜੀ ਇਨ ਕਲੋਨਾ ਇਨ ਦਿਸ ਹੋਲ ਓਕਨਾਗਨ। ਓਕੇ, ਦੈਟਸ ਵੈਰੀ ਇੰਪ੍ਰੈਸਿਵ। ਪਹਿਲੀ ਕਿੱਧਰ ਸੀਗੀ? ਮਾਊਂਟ ਬੁਚਰੀ। ਹਾਂਜੀ। ਡੈਜ਼ਰਟ ਹੈਲ ਸੀਗੀ ਆਪਣੇ ਓਲੀਵਰ। ਇੱਥੇ। ਓਕੇ। ਤੇ ਆਰਗੈਨਿਕ ਪਹਿਲੀ ਆਪਣੇ ਦੀ ਸਾਡੀ ਹੋਈ ਹੈ। ਅੱਛਾ, ਵੈਰੀ ਨਾਈਸ। ਕਦੋਂ ਤੁਸੀਂ ਸਟਾਰਟ ਕੀਤੀ ਆਰਗੈਨਿਕ? ਆਰਗੈਨਿਕ ਡੇ 1 ਤੋਂ ਹੀ ਆਰਗੈਨਿਕ। ਅੱਛਾ, ਉਹ ਡੇ। ਓਕੇ। ਤੁਹਾਡੀ ਅੱਛਾ ਸੀਗੀ ਆਰਗੈਨਿਕ। ਓਕੇ। ਵੈਰੀ ਨਾਈਸ, ਦੈਟਸ ਵੈਰੀ ਇੰਪ੍ਰੈਸਿਵ। ਸਾਰੇ ਫਾਰਮ ਆ ਜਿਹੜੇ ਸਰਟੀਫਾਈਡ ਆਰਗੈਨਿਕ ਨੇ। ਮੇਰੀ ਆਪ ਦੀ ਵੀ ਟ੍ਰੇਨਿੰਗ ਕੀਤੀ ਵੀ ਹੈ ਆਰਗੈਨਿਕ ਇੰਸਪੈਕਟਰ ਦੀ। ਓਕੇ, ਵੈਰੀ ਨਾਈਸ। ਤੇ ਹੋਰ ਬਾਕੀ ਇੱਥੇ ਰਿਸਰਚ ਕਰਦੇ ਰਹਿੰਦੇ ਹਾਂ। ਹਾਂਜੀ, ਚੱਲਦਾ ਰਹਿੰਦਾ। ਨਹੀਂ, ਦੈਟਸ ਅ ਵੈਰੀ ਗੁੱਡ ਸਟੋਰੀ। ਤੇ ਜਿੱਦਾਂ ਮੈਂ ਥੋੜ੍ਹਾ ਜਿਹਾ ਉਹ ਵੀ ਤੁਹਾਨੂੰ ਪੁੱਛਣਾ ਚਾਹੁੰਦਾ ਸੀਗਾ, ਜਿੱਦਾਂ ਬੈਕ ਇਨ ਦ 90s ਜਦੋਂ ਤੁਸੀਂ ਆਏ ਸੀਗੇ, ਸਪੈਸ਼ਲੀ ਇਹ ਵਾਲੇ ਏਰੀਆ 'ਚ ਪਿੰਟਿਕਟਨ, ਕਲੋਨਾ, ਓਕਨਾਗਨ ਜਿਹੜਾ ਏਰੀਆ ਹੈਗਾ, ਇੱਥੇ ਜਿੱਦਾਂ ਪੰਜਾਬੀ ਕਮਿਊਨਿਟੀ ਕਿੰਨੀ ਵੱਡੀ ਸੀਗੀ ਉਸ ਟਾਈਮ 'ਤੇ ਕਿਸ ਤਰ੍ਹਾਂ ਸੀਗਾ? ਪਿੰਟਿਕਟਨ ਸਾਊਥ ਵਿੱਚ ਕਾਫੀ ਸੀ ਉਦੋਂ ਮੈਨੂੰ ਲੱਗਦਾ, ਅਤੇ ਇੰਨੀ ਬਾਹਲੀ ਨਿੱਕੀ ਵੀ ਨਹੀਂ ਸੀ ਕਮਿਊਨਿਟੀ। ਅਤੇ ਇੱਥੇ ਕਲੋਨੇ ਵੀ ਮੈਨੂੰ ਲੱਗਦਾ 200 ਫੈਮਿਲੀ ਸੀਗੀ ਉਦੋਂ। ਓਕੇ। ਸਾਰੇ ਏਰੀਆ 'ਚ ਇੱਧਰਲਾ ਮਿਲਾ ਕੇ ਕਲੋਨੇ ਦਾ। ਓਕੇ। ਅਤੇ 200-250 ਫੈਮਿਲੀ ਉੱਧਰ ਵੀ ਹੋਣੀ ਸਾਊਥ ਦੇ ਵਿੱਚ। ਓਕੇ। ਅਤੇ ਜਿੱਦਾਂ ਫਿਰ ਕੋਈ ਵੀ ਫੈਸਟੀਵਲਸ ਹੁੰਦੇ ਸੀਗੇ, ਸਭ ਸੈਲੀਬ੍ਰੇਟ ਹੁੰਦੇ ਸੀਗੇ, ਕਮਿਊਨਿਟੀ ਕਰਦੀ ਸੀ, ਲਾਈਕ ਦੀਵਾਲੀ, ਵਿਸਾਖੀ? ਗੁਰਦੁਆਰੇ ਹੁੰਦੇ ਸੀਗੇ। ਓਕੇ। ਇੰਨੇ ਗ੍ਰੈਂਡ ਨਹੀਂ ਸੀ ਹੁੰਦੇ ਜਿੰਨੇ ਹੁਣ। ਹਾਂਜੀ। ਅਤੇ ਦੀਵਾਲੀ, ਵਿਸਾਖੀ ਨੂੰ ਲੋਕ ਗੁਰਦੁਆਰੇ ਹੀ ਜਾਂਦੇ ਸੀ। ਓਕੇ। ਅਤੇ ਉੱਦਾਂ ਜਿੱਦਾਂ
ਇਨ ਜਨਰਲ ਜਿਹੜੀ ਪੰਜਾਬੀ ਕਮਿਊਨਿਟੀ ਸੀਗੀ ਬੈਕ ਇਨ ਦ 90s ਉਹਨਾਂ ਦਾ ਕਿਸ ਤਰ੍ਹਾਂ ਦਾ ਸੀਗਾ ਰਿਲੇਸ਼ਨਸ਼ਿਪ ਜਿੱਦਾਂ ਗੋਰੇ ਸੀਗੇ ਜਾਂ ਫਰਸਟ ਨੇਸ਼ਨ ਪੀਪਲ ਸੀਗੇ ਉਹਨਾਂ ਦੇ ਨਾਲ ਔਨ ਦ ਹੋਲ ਇਸ ਏਰੀਆ 'ਚ ਕਿੱਦਾਂ ਰਿਹਾ ਰਿਲੇਸ਼ਨ? ਜਨਰਲੀ ਇਟ ਵਾਸ ਗੁੱਡ। It was good. ਵਧੀਆ ਸੀਗਾ ਕਿਉਂਕਿ ਬਹੁਤ ਸੈਲਡਮ ਹੁੰਦਾ ਸੀ ਕੋਈ ਤੁਹਾਨੂੰ ਸਿਰਫਿਰਾ ਮਿਲ ਜੇ ਜਾਂ ਕੁਝ ਕਹਿ ਦੇ। ਹਾਂਜੀ, ਹਾਂਜੀ। On the whole it was good. ਹਾਂਜੀ, ਤੇ ਨਹੀਂ ਬਹੁਤੀ ਜ਼ਿਆਦਾ ਨਹੀਂ ਹੈ ਵੀ ਕੋਈ ਹੁਣ ਤੰਗ ਕਰੇ। ਕਿਤੇ ਨਾ ਕਿਤੇ ਤਾਂ ਹੁਣ ਹਜੇ ਵੀ ਮਿਲ ਜਾਂਦਾ। ਹਾਂਜੀ ਹਾਂਜੀ, ਉਹ ਤਾਂ ਹੈਗਾ ਹੀ ਹੈ ਯਾਰ। ਬਟ ਨਹੀਂ ਇੰਨੇ ਬੜਾ ਨਹੀਂ ਸੀ ਵੀ, ਮੈਨੂੰ ਤਾਂ ਕਦੇ ਨਹੀਂ ਫੀਲ ਹੋਇਆ। ਹਾਂਜੀ। ਦੱਸਾਂ ਓਕੇ, ਕਿਉਂਕਿ ਮੈਂ ਤਾਂ ਕੰਮ ਹੀ ਗੋਰਿਆਂ ਦਾ ਕੀਤਾ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਮੈਂ ਉਹੀ ਜਿੱਦਾਂ ਤੁਹਾਨੂੰ ਪੁੱਛਣਾ ਚਾਹੁੰਦਾ, ਜਿੱਦਾਂ ਤੁਸੀਂ ਤਾਂ ਗੋਰੇ ਨਾਲ ਹੀ ਕੰਮ ਕੀਤਾ ਸਾਰਾ, ਜ਼ਿਆਦਾ ਤੁਹਾਡਾ ਇੰਟਰੈਕਸ਼ਨ ਉਹਨਾਂ ਦੇ ਨਾਲ ਰਹੀ ਹੈ, ਸੋ ਕਿੱਦਾਂ ਰਿਹਾ ਫਰੋਮ ਡੇ 1 ਇਟ ਹੈਜ਼ ਬੀਨ? ਮੈਨੂੰ ਤਾਂ ਬਹੁਤ ਵਧੀਆ ਰਿਹਾ। ਓਕੇ। ਤੇ ਬਾਕੀ ਮੈਂ ਤਾਂ ਇਹ ਕਹਿਣਾ ਹੁੰਦਾ ਵੀ ਵਿੱਚ ਥੋੜੇ ਬੰਦੇ ਹੁੰਦੇ ਆ ਉਹਨਾਂ ਨੂੰ ਵੀ ਅਸਲ 'ਚ ਕਈਆਂ ਨੂੰ ਲੈਕ ਆਫ ਨੌਲੇਜ ਹੈ। ਹਾਂਜੀ, ਅਵੇਅਰਨੈਸ ਨਹੀਂ ਹੈਗੀ, ਪਤਾ ਨਹੀਂ ਹੁੰਦਾ ਵੀ ਬੰਦਾ ਕੀ ਆ, ਉਹ ਡਰਦੇ ਹੀ ਸਾਨੂੰ ਕਹੀ ਜਾਂਦੇ ਆ। ਹਾਂਜੀ ਹਾਂਜੀ। ਤੇ ਕਈ ਵਾਰ ਬੰਦਾ ਧਾਰਨਾ ਬਣਾ ਲੈਂਦਾ ਹੈ, ਕੋਈ ਇੱਕ ਬੰਦਾ ਗਲਤ ਕੀਤਾ ਤਾਂ ਉਹ ਸਾਰੀ ਕਮਿਊਨਿਟੀ ਤੇ ਲੇਬਲ ਲੱਗ ਜਾਂਦਾ। ਹਾਂ, ਇਹ ਵੀ ਹੈ, ਇਹ ਵੀ ਹੈ। ਤੇ ਮੈਂ ਇੱਕ ਬੰਦੇ ਨਾਲ ਇਹੋ ਜਿਹਾ ਵੀ ਕੰਮ ਕੀਤਾ ਜਿਹੜਾ ਆਪਣੇ ਬੰਦੇ ਨੂੰ ਹੈਰ ਨਹੀਂ ਸੀ ਕਰਦਾ। ਅੱਛਾ, ਉਹ ਗੋਰਾ ਸੀਗਾ ਕਿ ਆਪਣਾ ਹੀ ਬੰਦਾ ਸੀ? ਓਕੇ। ਤੇ ਮੇਰਾ ਫਰੈਂਡ ਵੀ ਹੈ ਬਹੁਤ ਵਧੀਆ। ਅੱਛਾ, ਓਕੇ। ਉਹੀ ਉਹਦੀ ਧਾਰਨਾ ਹੀ ਇੱਕ ਬਣੀ ਹੋਈ ਸੀ। ਤੇ ਮੁੜ ਕੇ ਤਾਂ ਮੈਨੂੰ ਉਹਦੇ ਕੰਸਟਰਕਸ਼ਨ ਦਾ ਕੰਮ ਵੀ ਸੀ ਪੁੱਛਦਾ ਰਿਹਾ, ਬੰਦੇ ਯਾਰ ਕੰਸਟਰਕਸ਼ਨ 'ਚ ਲੱਭਦੇ ਕੁਛ ਹੋਰ। ਅੱਛਾ। ਉਹ ਕਈ ਵਾਰ ਨਾ ਤੁਹਾਨੂੰ ਬੰਦਿਆਂ ਨੂੰ ਧਾਰਨਾ ਬਣ ਗਈ, ਥੋੜਾ ਜਿਹਾ ਉਹਨੇ ਨੂੰ ਨਹੀਂ ਬੁਲਾਇਆ, ਤੁਸੀਂ ਉਹਨੂੰ ਨਹੀਂ ਬੁਲਾਇਆ, ਉਹ ਹੁੰਦੇ ਰਹਿੰਦੇ, ਉਹ ਡਿਸਪਿਊਟ ਜਾ ਹੋ ਜਾਂਦਾ। ਹਾਂਜੀ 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 ਹਾਂਜੀ। ਮੈਂ ਜਰਨਲੀ ਮੈਂ ਬੁਲਾ ਲੈਂਦਾ ਹੁੰਦਾ ਹਰੇਕ ਬੰਦੇ ਨੂੰ ਵੀ ਜਿਹੜਾ ਨਹੀਂ ਵੀ ਤੁਹਾਨੂੰ ਪਸੰਦ ਕਰਦਾ। ਇਹ ਤਾਂ ਬੜੀ ਵਧੀਆ ਕੁਆਲਿਟੀ ਹੈਗੀ ਹੈ ਤੁਹਾਡੀ। ਹਾਂਜੀ ਹਾਂਜੀ। ਤੇ ਮੈਂ ਤੁਹਾਨੂੰ ਦੱਸਾਂ, ਮੈਨੂੰ ਇੱਕ ਬੰਦੇ ਨੇ ਕਿਹਾ ਸੀ ਮੇਰੇ ਫਾਰਮ 'ਚ ਤਾਂ ਉਹਦੇ ਨਾਲ ਵੀ ਮੇਰੇ ਵਧੀਆ ਰਿਲੇਸ਼ਨ ਆ ਹੁਣ। ਹਾਂਜੀ। ਤੇ ਮੈਂ ਨਹੀਂ ਕਦੇ ਮਾਈਂਡ ਕੀਤਾ। ਮੈਂ ਕਹਿੰਦਾ ਹੁੰਦਾ ਜੀ ਬੰਦੇ ਨੂੰ ਨੌਲੇਜ ਨਹੀਂ ਹੈ। ਹਾਂ। ਤੇ ਜਦੋਂ ਬੰਦੇ ਨੂੰ ਤੁਹਾਡਾ ਪਤਾ ਲੱਗ ਜੂ ਉਹ ਆਪੇ ਹੀ ਹਾਂਜੀ, ਉਹ ਵੀ ਹੈ, ਸਮਝਣ ਲੱਗ ਜਾਂਦਾ। ਤੇ ਕਈ ਵਾਰ ਆਪਾਂ ਵੀ ਧਾਰਨਾ ਬਣਾ ਲੈਂਦੇ ਵੀ ਬੰਦਾ ਗਲਤ ਹੈ। ਹਾਂਜੀ ਹਾਂਜੀ, ਉਹ ਵੀ ਹੈ, ਉਹ ਵੀ ਹੈ। ਇਟਸ ਦੇਖਣਾ ਹੁੰਦਾ ਵੀ ਕੋਈ ਨਾ ਕੋਈ ਕਿਤੇ ਹੋਇਆ ਹੁੰਦਾ ਗਲਤ, ਵੀ ਉਹ ਉੱਥੋਂ ਹੀ ਉਹਦਾ ਡਿਸੀਜਨ ਬਣਿਆ ਹੁੰਦਾ। ਪਰ ਜੇ ਤੁਸੀਂ ਉਹਦੇ ਨਾਲ ਗੱਲ ਕਰੋਗੇ ਤਾਂ ਪਤਾ ਲੱਗੂ ਵੀ ਗੱਲ ਕੀ ਸੀ। ਹਾਂਜੀ, ਇਹ ਵੀ ਹੈ। ਮੇਰਾ ਇਹ ਤਾਂ ਮੈਂ ਤਾਂ ਕਰ ਲੈਣਾ ਹੁੰਦਾ ਵੀ। ਓਕੇ। ਤੇ ਉਹਦਾ ਇਨ ਜਨਰਲ ਜੇ ਮੈਂ ਪੁੱਛਾਂ ਨਾ, ਜਿੱਦਾਂ ਇਨੀਸ਼ੀਅਲੀ ਲਾਈਕ ਕੀ ਮੇਨ ਚੈਲੰਜਸ ਸੀਗੇ ਤੁਹਾਡੇ ਇਨ ਸੈਟਲਿੰਗ ਇਨ ਕੈਨੇਡਾ? ਤੁਹਾਨੂੰ ਕੀ ਲੱਗਦਾ ਇਨ ਯੋਰ ਪੁਆਇੰਟ ਆਫ ਵਿਊ? ਜਿਹੜਾ ਵੱਡਾ ਚੈਲੰਜ ਸੀ ਮੇਰੇ ਵਾਸਤੇ ਉਹ ਇਹ ਸੀ ਵੀ ਇਹਨਾਂ ਨੇ ਜਿਹੜੇ ਹੈਗੇ ਨਾ, ਇਹ ਤੁਹਾਡੀ ਕੁਆਲੀਫਿਕੇਸ਼ਨ ਰਿਕਗਨਾਈਜ਼ ਨਹੀਂ ਕਰਦੇ। ਹਾਂ, ਇਹ ਬਹੁਤ ਵੱਡਾ ਚੈਲੰਜ ਸੀ ਮੇਰੇ ਲਈ। ਹੁਣ ਤੁਸੀਂ ਦੇਖੋ ਵੀ ਮੈਂ ਉੱਥੋਂ ਇੰਜੀਨੀਅਰਿੰਗ ਕੀਤੀ 3 ਸਾਲ ਦਾ ਡਿਪਲੋਮਾ, ਫਿਰ ਕੰਮ ਵੀ ਕੀਤਾ ਮੈਂ ਇੰਡਸਟਰੀ 'ਚ, ਪ੍ਰਾਈਵੇਟ ਵੀ ਕੀਤਾ, ਸੈਮੀ ਗਵਰਨਮੈਂਟ ਸਟੇਟ ਇਲੈਕਟ੍ਰਿਸਿਟੀ ਬੋਰਡ 'ਚ ਵੀ ਕੰਮ ਕੀਤਾ ਮੈਂ। ਤੇ ਉਹ ਵੱਡੀ ਮੁਸ਼ਕਿਲ ਸੀ ਮੈਨੂੰ ਵੀ ਇੱਥੇ ਕੁਝ ਵੀ ਰੈਕਗਨਾਈਜ਼ ਨਹੀਂ ਕੀਤਾ ਤੁਹਾਡਾ ਵਰਕ ਐਕਸਪੀਰੀਅੰਸ ਐਂਡ ਐਜੂਕੇਸ਼ਨ ਇੰਡੀਆ ਦੀ। ਉਹ ਰਿਕਗਨਾਈਜ਼ ਨਹੀਂ ਕੀਤਾ ਇਹਨਾਂ ਨੇ। ਪਰ ਉਹ ਇੱਕ ਮੇਰੇ ਲਈ ਤਾਂ ਉਹ ਵੀ ਪੋਜ਼ਿਟਿਵ ਹੀ ਰਿਹਾ। ਮੈਂ ਕਿਹਾ ਚਲ ਕੋਈ ਨਹੀਂ, ਫਿਰ ਅਸੀਂ ਕੁਝ ਹੋਰ ਬਣ ਹਾਂਜੀ ਹਾਂਜੀ ਹਨਾ। ਤੇ ਹਾਂਜੀ, ਤੁਸੀਂ ਲਾਈਨ ਚੇਂਜ ਕੀਤੀ ਹੁਣ ਨਾ ਉਹ। ਤੇ ਕਿਉਂਕਿ ਮੈਂ ਇੱਕ ਚੀਜ਼ ਤਾਂ ਸਮਝਦਾ, ਜਦੋਂ ਲੋਕ ਕਈ ਵਾਰ ਕਹਿੰਦੇ ਯਾਰ ਪੜ੍ਹੇ ਦਾ ਕੋਈ ਫਾਇਦਾ ਨਹੀਂ ਹੈ, ਆਹ ਪੜ੍ਹ ਕੇ, ਮੈਨੂੰ ਵੀ ਲੋਕ ਕਹਿੰਦੇ ਸੀ ਉੱਥੇ ਇਹਨੂੰ ਕੋਈ ਫਾਇਦਾ ਨਹੀਂ, ਉੱਥੇ ਪੜ੍ਹ ਕੇ ਆਏ ਆਹੀ ਕੰਮ ਕਰਨ ਨੂੰ। ਮੈਂ ਕਹਿੰਦਾ ਹੁੰਦਾ ਯਾਰ ਵੀ ਜਿਹੜੀ ਤੁਹਾਡੀ ਨੌਲੇਜ ਹੈ, ਐਜੂਕੇਸ਼ਨ ਆ ਨਾ, ਉਹ ਤਾਂ ਤੁਹਾਡੇ ਨਾਲ ਰਹਿਣੀ ਹੈ। ਬਿਲਕੁਲ ਸਹੀ ਗੱਲ ਹੈ। ਉਹਨੇ ਹਮੇਸ਼ਾ ਤੁਹਾਨੂੰ ਕਿਤੇ ਕਿਤੇ ਮਦਦ ਕਰਨੀ ਹੈ। ਹੁਣ ਮੈਨੂੰ ਜਿਹੜੀ ਮੇਰੀ ਇੰਜੀਨੀਅਰਿੰਗ ਨੇ ਉੱਥੇ ਜੌਬ ਸਿਕਿਉਰ ਕਰਨ ਵਾਸਤੇ ਬਹੁਤ ਵੱਡਾ ਰੋਲ ਸੀ ਉਹਦਾ। ਕਿਉਂਕਿ ਤੁਸੀਂ ਡਿਫਰੈਂਟਲੀ ਥਿੰਕ ਹੀ ਡਿਫਰੈਂਟਲੀ ਕਰਦੇ ਹੋ ਜਦੋਂ ਤੁਸੀਂ ਉਹ ਫੀਲਡ 'ਚ ਡਿਫਰੈਂਟ ਜਾ ਕੇ ਆਏ ਹੋ। ਹੁਣ ਮੈਂ ਸਰਵਿਸ ਇੰਜੀਨੀਅਰ ਦਾ ਕੰਮ ਕੀਤਾ, ਕੰਸਟਰਕਸ਼ਨ 'ਚ ਕੰਮ ਕੀਤਾ, ਕਿਉਂਕਿ ਤੁਸੀਂ ਸੋਚਣ ਡਿਫਰੈਂਟ ਲੱਗ ਜਾਂਦੇ ਹੋ। ਹਾਂਜੀ ਹਾਂਜੀ ਹਾਂਜੀ। ਉਹ ਫਿਰ ਕੋਈ ਵੀ ਆ, ਤੁਸੀਂ ਹਰੇਕ ਚੀਜ਼ ਨੂੰ ਐਜ ਏ ਪ੍ਰੋਜੈਕਟ ਹੀ ਸੋਚਦੇ ਹੋ ਵੀ ਇਹ ਐਂ ਹੋਊਗਾ, ਚਾਹੇ ਉਹ ਫਾਰਮਿੰਗ ਆ ਚਾਹੇ ਕਿੱਦਾਂ। ਤੇ ਦੈਟਸ ਵੈਰੀ ਵੈਲਿਡ ਪੁਆਇੰਟ। ਉਹਦੇ ਨਾਲ ਮੈਨੂੰ ਤਾਂ ਉਹਦਾ ਬਹੁਤ ਫਾਇਦਾ ਹੋਇਆ। ਮੈਂ ਕਿਹਾ ਤੇ ਮੈਨੂੰ ਹਜੇ ਵੀ ਫਾਇਦਾ। ਮੈਂ ਕਹਿੰਦਾ ਵੀ ਸਾਡੇ ਕੋਈ ਵੀ ਇਕਵਿਪਮੈਂਟ ਚਾਹੇ ਰਾਤ ਨੂੰ ਖੜ ਜੇ ਹਾਂਜੀ ਤੇ ਤਾਂ ਵੀ ਅਸੀਂ ਚਲਾ ਲੈਣਾ, ਚਾਹੇ ਦਿਨੇ ਖੜ ਜੇ ਤਾਂ ਇਹ ਖੜਨ ਨਹੀਂ ਦਿੰਦੇ, ਕੋਈ ਕੰਮ ਨਹੀਂ ਰੁਕਦਾ। ਵੱਡੀ ਗੱਲ ਉਹ ਤਾਂ ਹੀ ਮੈਨੂੰ ਉੱਥੇ ਬਹੁਤ ਪਸੰਦ ਕਰਦੇ ਸੀ ਉਹ ਵੈਲਰੀ ਵਾਲੇ ਵੀ ਇਹ ਬੰਦੇ ਦੇ ਹੁੰਦੇ ਕੰਮ ਨਹੀਂ ਖੜਦਾ। ਤੇ ਚਾਹੇ ਉਹ ਰਾਤ ਨੂੰ ਕੁਝ ਖਰਾਬ ਹੋ ਗਿਆ, ਮੈਨੂੰ ਰਾਤ ਨੂੰ ਫੋਨ ਆ ਗਿਆ, ਮੈਂ ਉਹਦੀ ਚਲੇ ਜਾਣਾ ਵੀ ਚਲੋ ਕੋਈ ਨਹੀਂ ਦੇਖਦੇ ਹਾਂ। ਤੇ ਫਿਕਸ ਮੈਂ ਆਲਮੋਸਟ ਜਿੰਨਾ ਕੁ ਹੈਗਾ ਕਰ ਹੀ ਲੈਂਦਾ ਸੀ। ਆਪ ਵੀ ਟਰੈਕਟਰ ਰਿਪੇਅਰ ਕਰਨਾ ਉਹ ਵੀ ਕਰ ਲੈਂਦਾ। ਓਕੇ, ਟ੍ਰਾਂਸਮਿਸ਼ਨ ਆਲ ਇਨ ਵਨ। ਹਾਂਜੀ, ਟਰੈਕਟਰ ਦਾ
ਟਰਾਂਸਮਿਸ਼ਨ ਵੀ ਅਸੀਂ ਉੱਥੇ ਫਿਕਸ ਕੀਤਾ, ਐਸਰੋ ਤਾਂ ਕਿ ਟਰਾਂਸਮਿਸ਼ਨ ਖਰਾਬ ਹੋ ਗਿਆ, ਬਾਹਰ ਹੀ ਕੁਝ ਠੰਡ 'ਚ ਤਰਪਾਲ ਪਾ ਕੇ ਉਹ ਵੀ ਠੀਕ ਕੀਤਾ। ਤਾਂ ਆਪ ਨੂੰ ਸੀਗਾ ਕੰਮ ਕਰਨ ਦਾ ਵੀ, ਕੰਮ ਕਰਨਾ ਤਾਂ ਕਰਨਾ ਯਾ ਉਹਦੇ ਨਾਲ ਫਿਰ ਤੁਹਾਨੂੰ ਬਹੁਤ ਫਾਇਦਾ ਹੁੰਦਾ ਵਿੱਚ। ਓਕੇ। ਤੇ ਜਿੱਦਾਂ ਕਲੋਨਾ ਦੇ ਵਿੱਚ ਤੁਹਾਨੂੰ ਕੀ ਲੱਗਦਾ ਕਿਹੜੀ ਜਿੱਦਾਂ ਪੁਰਾਣੀ ਥਾਵਾਂ ਨੇ ਵਿਚ ਹੈਵ ਅ ਹਿਸਟੋਰੀਕਲ ਇੰਪੋਰਟੈਂਸ ਜਿੱਦਾਂ ਪੰਜਾਬੀ ਕਮਿਊਨਿਟੀ ਦੇ ਨਾਲ, ਜਿੱਦਾਂ ਤੁਸੀਂ ਮੈਂਸ਼ਨ ਕੀਤਾ ਫਰਸਟ ਇੰਡੋ ਕੈਨੇਡੀਅਨ ਵਾਈਨਰੀ ਜਿਹੜੀ ਉਹ ਇੱਥੇ ਸੀ ਆਪਣੇ ਗਿੱਧਾ ਫੈਮਿਲੀ ਕਰਦੀ ਸੀ ਉਹਨੂੰ, ਤੇ ਹੁਣ ਵੀ ਓਨ ਕਰਦੇ ਆ। ਇੱਕ ਜਿਹੜਾ ਵੱਡਾ ਬ੍ਰਦਰ ਉਹਨਾਂ ਦਾ ਵੋਲਕੈਨਿਕ ਹਿੱਲ, ਤੇ ਉਹ ਕਾਫੀ ਪੁਰਾਣੀ ਫੈਮਿਲੀ ਹੈ। ਤੇ ਵਿੰਜਾਰਡ ਦੇ ਵਿੱਚ ਉਹ ਕਾਫੀ ਚਿਰ ਦੇ ਆ, ਮੈਨੂੰ ਲੱਗਦਾ ਸਿੰਸ ਆਲਮੋਸਟ 50 ਸਾਲ ਦੇ ਵਿੰਜਾਰਡ ਇੰਡਸਟਰੀ ਦੇ ਵਿੱਚ ਨੇ। ਓਕੇ। ਤੇ ਇੱਕ ਟਾਈਮ ਸੀ ਮੈਨੂੰ ਲੱਗਦਾ ਉਹਨਾਂ ਦਾ ਵਿੰਜਾਰਡ ਵੀ ਸਾਰਿਆਂ ਨੂੰ ਵੱਡਾ ਫੈਮਿਲੀ ਓਨ ਵਿੰਜਾਰਡ ਸੀ ਉੱਥੇ। ਓਕੇ। ਤੇ ਉਹ ਕਾਫੀ ਪੁਰਾਣੇ ਹੈ। ਬਾਕੀ ਕਲੋਨਾ ਵਾਲੇ ਪਾਸੇ ਬਸਰਾਮ ਫੈਮਿਲੀ ਹੈ, ਆਪਣੇ ਮੇਅਰ ਸਾਹਿਬ ਨੇ ਜਿਹੜੇ ਫੈਮਿਲੀ ਨੂੰ ਬਿਲੋਂਗ ਕਰਦੇ ਆ। ਬੱਲ ਚੰਚਲ ਬੱਲ ਵੀ ਕਾਫੀ ਪੁਰਾਣੀ ਫੈਮਿਲੀ ਹੈ। ਤਾਰਾ ਤੁਸੀਂ ਉਹਨਾਂ ਨੂੰ ਮਿਲ ਕੇ ਆਏ ਹੋ। ਹਾਂਜੀ ਹਾਂਜੀ। ਓਕੇ। ਜਿਵੇਂ ਹੁਣ ਸਾਊਥ ਦੇ ਵਿੱਚ ਡੈਜ਼ਰਟ ਹਿੱਲ ਵਾਈਨਰੀ ਹੈ, ਉਹ ਵੀ ਆਪਣੀ ਸੈਕਿੰਡ ਇੰਡੋ ਕੈਨੇਡੀਅਨ ਵਾਈਨਰੀ ਉਹ ਸੀਗੀ। ਓਕੇ। ਤੇ ਉਹ ਵੀ 3 ਬ੍ਰਦਰ ਨੇ। ਹੋਰ ਕੋਈ ਦਿਮਾਗ 'ਚ ਨਹੀਂ ਆਉਂਦਾ ਹੋਣਗੇ। ਓਕੇ, ਨੋ ਪ੍ਰੋਬਲਮ ਜੀ, ਨੋ ਪ੍ਰੋਬਲਮ। ਤੇ ਤੁਹਾਡੇ ਕੋਲ ਕੋਈ ਪੁਰਾਣੀ ਤਸਵੀਰਾਂ ਜਾਂ ਕੁਛ ਹੈਗੀਆਂ ਜਦੋਂ ਤੁਸੀਂ ਆਏ ਸੀਗੇ 90s ਦੀ ਤਸਵੀਰਾਂ ਜਾਂ ਕੁਝ ਆਰਟੀਫੈਕਟਸ ਹੋਣਗੀਆਂ, ਲੱਭਣੀਆਂ ਪੈਣਗੀਆਂ। ਓਕੇ ਓਕੇ ਲੱਭਣੀਆਂ ਪੈਣਗੀਆਂ। ਓਕੇ, ਕੋਈ ਨਹੀਂ, ਆਪਾਂ ਬਾਅਦ 'ਚ ਕਰ ਲੈਂਦੇ, ਨੋ ਪ੍ਰੋਬਲਮ। ਬਟ ਥੈਂਕ ਯੂ ਸੋ ਮਚ ਜੀ, ਤੁਸੀਂ ਟਾਈਮ ਕੱਢਿਆ ਐਂਡ ਆਪਣੀ ਸਟੋਰੀ ਸਾਡੇ ਨਾਲ ਸ਼ੇਅਰ ਕੀਤੀ। ਹਾਂਜੀ, ਕੁਛ ਹੋਰ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ? ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ ਵੀ ਮੈਂ ਕਹਿਣਾ ਹੁੰਦਾ ਵੀ ਇਟਸ ਲੈਂਡ ਆਫ ਓਪਰਚੁਨਿਟੀਜ਼। ਹਾਂਜੀ ਹਾਂਜੀ। ਯੂ ਕੈਨ ਗਰੋ ਐਜ਼ ਮਚ ਯੂ ਵਾਂਟ, ਹੈ ਨਾ। ਜਿੰਨਾ ਤੁਸੀਂ ਮਤਲਬ ਇੱਕ ਦੁਨੀਆ ਤੇ ਇੱਕ ਹੀ ਐਸਾ ਕੰਟਰੀ ਆ, ਤੁਸੀਂ ਕਿਤੋਂ ਦੇ ਜੰਮੇ ਹੋ, ਕਿਤੋਂ ਤੁਸੀਂ ਹੋ ਕੇ ਆਏ ਹੋ, ਜਦੋਂ ਇੱਥੇ ਆ ਕੇ ਸਿਟੀਜ਼ਨ ਹੋ ਗਏ, ਤੁਹਾਨੂੰ ਇਹ ਦੇਸ਼ ਦਾ ਪ੍ਰਾਈਮ ਮਿਨਿਸਟਰ ਬਣਨ ਤੋਂ ਵੀ ਨਹੀਂ ਕੋਈ ਰੋਕ ਸਕਦਾ ਜੇ ਤੁਹਾਡੀ ਕੁਆਲੀਫਿਕੇਸ਼ਨ ਹੈਗੀ। ਹਾਂਜੀ ਹਾਂਜੀ। ਇੱਕ ਦੁਨੀਆ ਤੇ ਇੱਕ ਹੀ ਕੰਟਰੀ ਆ ਮੈਨੂੰ ਲੱਗਦਾ ਹੈ ਜਿੱਥੇ ਤੁਸੀਂ ਕਿਤੇ ਹੋਰ ਜੰਮ ਕੇ ਇੱਥੋਂ ਦਾ ਪ੍ਰਾਈਮ ਮਿਨਿਸਟਰ ਬਣ ਸਕਦੇ ਜੇ ਤੁਸੀਂ ਕੁਆਲੀਫਾਈਡ ਹੋ। ਤੇ ਇਨ ਜਨਰਲ ਜਿਹੜੇ ਕੈਨੇਡੀਅਨ ਲੋਕ ਆ, ਜਦੋਂ ਤੁਸੀਂ ਹਾਰਡ ਵਰਕ ਕਰਦੇ ਹੋ ਉਹਨੂੰ ਐਪਰੀਸ਼ੀਏਟ ਬਹੁਤ ਕਰਦੇ ਆ, ਤੁਹਾਨੂੰ ਹੈਲਪ ਵੀ ਕਰਦੇ ਆ। ਹਾਂਜੀ, ਹੈ ਨਾ, ਜਦੋਂ ਤੁਸੀਂ ਹਾਰਡ ਵਰਕ ਕਰਦੇ ਹੋ ਉਹਨੂੰ ਹੈਲਪ ਕਰਦੇ ਆ। ਤੇ ਇਹ ਮੈਨੂੰ ਇੱਕ ਇੱਥੋਂ ਦੀ ਬਹੁਤ ਵਧੀਆ ਲੱਗੀ ਚੀਜ਼। ਓਕੇ, ਨਹੀਂ ਦੈਟਸ ਅ ਵੈਰੀ ਵੈਲਿਡ ਪੁਆਇੰਟ, ਡੈਫੀਨਿਟਲੀ। ਤੇ ਮੈਂ ਤਾਂ ਇਹੀ ਕਹਿਣਾ ਹੁੰਦਾ ਵੀ ਜਿਹੜਾ ਸਿਸਟਮ ਹੈ ਬਹੁਤ ਵਧੀਆ ਹੈ, ਇਹਨੂੰ ਯੂਜ਼ ਕਰੋ, ਇਹਨੂੰ ਅਬਿਊਜ਼ ਨਾ ਕਰੋ। ਕਿਉਂਕਿ ਕੋਈ ਵੀ ਸਿਸਟਮ ਹੈ ਉਹਨਾਂ ਚਿਰ ਵਧੀਆ ਜਿੰਨਾ ਚਿਰ ਤੁਸੀਂ ਉਹਨੂੰ ਯੂਜ਼ ਕਰਦੇ ਹੋ, ਯੂਜ਼ ਕਰਨ ਵਾਸਤੇ ਬਣਿਆ। ਉਹ ਅਬਿਊਜ਼ ਕਰਨ ਵਾਸਤੇ ਨਹੀਂ ਬਣਿਆ। ਜੇ ਤੁਸੀਂ ਆਪਾਂ ਸਿਸਟਮ ਦਾ ਨਜਾਇਜ਼ ਫਾਇਦਾ ਲੈਣ ਲੱਗ ਜਾਂਦੇ ਹੋ, ਉਹ ਗਲਤ ਹੈ। ਬਾਕੀ ਮੈਂ ਤਾਂ ਇਹ ਵੀ ਕਹਿਣਾ ਹੁੰਦਾ ਵੀ ਜਦੋਂ ਤੁਸੀਂ ਕਿਤੇ ਵੀ ਬਾਹਰ ਅੰਦਰ ਜਾਂਦੇ ਹੋ, ਤੁਸੀਂ ਇੱਕ ਨਹੀਂ ਹੈ, ਤੁਸੀਂ ਇੱਕ ਕਮਿਊਨਿਟੀ ਨੂੰ ਰੀਪ੍ਰਜੈਂਟ ਕਰਦੇ ਹੋ, ਤਾਂ ਕਮਿਊਨਿਟੀ ਨੂੰ ਰੀਪ੍ਰਜੈਂਟ ਉਸ ਹਿਸਾਬ ਨਾਲ ਕਰੋ ਵੀ ਲੋਕ ਤੁਹਾਡੀ ਕਮਿਊਨਿਟੀ ਨੂੰ ਡਿਸਲਾਈਕ ਨਾ ਕਰਨ ਲੱਗ ਜਾਣ। ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਸਹੀ ਗੱਲ ਹੈ। ਤੇ ਤੁਹਾਨੂੰ ਸਭ ਸੋਚ ਸਮਝ ਕੇ ਗੱਲ ਕਰਨੀ ਚਾਹੀਦੀ ਹੈ। ਹਾਂਜੀ। ਤੇ ਖਾਸ ਕਰਕੇ ਹੁਣ ਮੈਂ ਤਾਂ ਕਹਿਣਾ ਹੁੰਦਾ ਵੀ ਪੱਗ ਬੰਨੀ ਆ ਤਾਂ ਤੁਹਾਨੂੰ ਬਹੁਤ ਹੀ ਧਿਆਨ ਰੱਖਣਾ ਚਾਹੀਦਾ ਹੈ। ਹਾਂਜੀ, ਵੀ ਕੋਈ ਗਲਤ ਸਟੈਪ ਨਾ ਹੋਵੇ, ਗਲਤ ਕਿਹਾ ਨਾ ਜਾਵੇ ਕਿਸੇ ਨੂੰ, ਕਿਉਂਕਿ ਤੁਸੀਂ ਇੱਕ ਨਹੀਂ ਹੈਗੇ। ਪੂਰੀ ਕਮਿਊਨਿਟੀ ਨੂੰ ਰਿਪਰੈਜ਼ੈਂਟ ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਸਹੀ ਗੱਲ ਹੈ। ਬਹੁਤ ਮਾੜਾ ਹੈ ਜੇ ਤੁਸੀਂ ਕੋਈ ਗਲਤ ਕੰਮ ਕਰੋ ਤਾਂ, ਹਨਾ। ਤੇ ਠੀਕ ਹੈ, ਤੁਹਾਨੂੰ ਕਈ ਵਾਰ ਤੁਹਾਡੇ ਆਪਦੇ ਅਧਿਕਾਰ ਹੈ, ਉੱਥੇ ਤੁਸੀਂ ਬੋਲ ਵੀ ਸਕਦੇ ਹੋ, ਪਰ ਇਹ ਨਾ ਹੋਵੇ ਵੀ ਤੁਸੀਂ ਐਵੇਂ ਬਿਨਾਂ ਮਤਲਬ ਕਿਸੇ ਨਾਲ ਲੜੀ ਜਾਂਦੇ ਹੋ ਜਾਂ ਕੋਈ ਗਲਤ ਕੰਮ ਕਰੀ ਜਾਂਦੇ ਹੋ, ਹੋਰ ਕੋਈ ਕਹੇ ਜਾ ਰਹੇ ਕਿ ਉੱਥੇ ਕੰਮ ਕਰਦੇ ਨੇ। ਹਾਂਜੀ, ਨਹੀਂ ਬਿਲਕੁਲ ਸਹੀ ਗੱਲ ਤੁਸੀਂ ਕਹੀ ਹੈ, ਬਿਲਕੁਲ ਸਹੀ। ਹੁਣ ਜੇ ਕੋਈ ਐਵੇਂ ਗੱਲ ਪਵੇ ਤਾਂ ਇਹ ਵੀ ਨਹੀਂ ਹੈ ਵੀ ਉਹਨੂੰ ਗੱਲ ਪੈਣ ਦਿਓ, ਅਗਲੇ ਨੂੰ ਉੱਥੇ ਜਵਾਬ ਵੀ ਦੇਣਾ ਚਾਹੀਦਾ। ਹਾਂਜੀ, ਪਰ ਜਨਰਲੀ ਥੋੜਾ ਕੌਸ਼ੀਅਸ ਰਹਿਣਾ ਪੈਂਦਾ। ਹਾਂਜੀ, ਨਹੀਂ ਮੈਂ ਤਾਂ ਕਹਿੰਦਾ ਹੁੰਦਾ ਪਹਿਲਾਂ ਪੋਲਾਈਟਲੀ ਬੰਦੇ ਨੂੰ ਕਹੋ। ਮੈਂ ਤਾਂ ਬਹੁਤ ਯਾਰ ਰੋਕ ਕੇ ਜਿਹੜੇ ਕੋਈ ਉਂਗਲ ਦਿਖਾ ਜੇ ਉਹਨੂੰ ਥੈਂਕ ਯੂ ਵੀ ਕੀਤਾ, ਕੋਈ ਨਹੀਂ ਧੰਨਵਾਦ ਤੇਰਾ, ਤੈਨੂੰ ਇਹ ਚੀਜ਼ ਦੀ ਨੌਲੇਜ ਨਹੀਂ ਹੈ, ਹੈ ਨਾ।
ਉਹ ਤੋਂ ਜ਼ਿਆਦਾ ਸ਼ਰਮ ਮੰਨਦਾ ਬੰਦਾ ਮੁੜ ਕੇ ਕਿਸੇ ਨੂੰ ਉਹ ਕਹਿਣਾ। ਸ਼ਰਮਿੰਦਾ ਹੋ ਜਾਂਦਾ ਬੰਦਾ ਹਾਂਜੀ। ਫਿਰ। ਹਾਂ ਮੈਂ ਤਾਂ ਐਵੇਂ ਕਰ ਦਿੰਦਾ ਹੁੰਦਾ ਜੇ ਕੋਈ ਕਢਾ ਕੇ ਅਗਲੇ ਕਹਿੰਦਾ ਤੁਹਾਨੂੰ ਹੋਰ ਹੋਰ ਤੇ ਜੀ ਬਸ ਥੈਂਕ ਯੂ ਸੋ ਮਚ ਜੀ, ਥੈਂਕ ਯੂ ਸੋ Thank you. ਮਚ। ਹਾਂਜੀ ਥੈਂਕ Thank ਯੂ। you.